हेलो स्टूडेंट्स, वेलकम टू ऑनलाइन क्लास। मैं सुखवंत सिंह, आपा कर रहे हैं प्लस टू का पंजाबी साहित्य। पंजाबी साहित्य विच अपना चल रहा सी पंजाबी काव्यधारा। काव्यधारा दे विच अपना दो लैसन पूरे हो गए हैं। अज आपा तीजा लैसन है जिहड़ा अपना धनी राम चात्रिक लैसन है। अपना धनी राम चात्रिक का इन्हां दी जिहड़े अपने कवि है उन्हां नाम है धनी राम चात्रिक। उन्हां दी जिहड़ी कविता है गरीब किरसान, कविता है गरीब किरसान। पंजाबी आधुनिक साहित्य विच धनी राम चात्रिक दियां दो कवितावां भाग दूजा दे विच दो कवितावां हन। एक तां गरीब किरसान ते दूजा है इंसान सैतान। दो कवितावां दर्ज हन, दो कवितावां लईयां गईयां हन। इन्हां कवितावां दे विच धनी राम चात्रिक ने जिहड़ा गरीब किरसान है, गरीब किरसान दे सबर संतोख ते उदी मेहनत दे बारे दस्या है कि किस तरह वह अपनी मेहनत करता है। हड तोड़ मेहनत करन दे बावजूद भी उसके पले कुछ नहीं पैंदा। उसके हालातों तो सानू जाणू करवाउंदे हन धनी राम चात्रिक। तां अज दी कविता है अपनी पाठ तीजा। दो पाठ अपने पूरे हो गए है, अज आपां तीजा पाठ शुरू कर रहे हां धनी राम चात्रिक दी पहली कविता गरीब किरसान। तां पहला आपां करांगे काव्य सत्रां लिखांगे। पहली इनू आप कई भागों च जिहड़ी अपनी व्याख्या है काव्य सत्रां नू करांगे। ककरी रात सियाल दी, ककरी रात सियाल दी, ककरी रात सियाल दी वरती सुन मसाण, वरती सुन मसाण खलकत सुती अंदरी, खलकत सुती अंदरी, खलकत सुती अंदरी निगियां बकणा ताण, निगियां बकणा ताण, निगियां निगियां बकणा ताण। खलकत अंदर सुतरी निगियां बकणा ताण। पिछले पहर तरेल दे, पिछले पहर तरेल दे मोती जमदे जान, मोती जमदे जान, बकना जमदे जान। बुकलों मूह जे कढ़िए, बुकलों मूह जे कढ़िए, बुकलों मूह जे, बुकलों मूह जे कढ़िए पाला पैंदा खान, कढ़िए पाला पैंदा खान, पाला पैंदा, पाला पैंदा खान। इसे वेले जागदे तारे विच आसमान, इस वेले जाग दे तारे विच आसमान। आसमान जा कोई करदा भगत जन खूह ते इशनान,
जां कोई करदा भगत जन भूते इशनान भूते इशनान जां कोई भगत जन करदा भूते भूहे ते भगत जन भूहे ते इशनान भूहे ते इशनान जां इक किस्मत दा बली जां इक किस्मत दा बली जां इक किस्मत दा बली जाग रहा किसान जाग रहा किसान जाग रहा किसान पानी लौंदियां पैर हथ पानी लौंदियां पैर हथ पानी लौंदियां पैर हथ नीले हुंदे जान हथ नीले हुंदे जान तापां पहला इत्थे तक काव्य पंक्तियां दी आपां प्रसंग सहित व्याख्या करांगे फिर उस तो बाद अग्गे करांगे तां पहला आपां लिखांगे इन्हां दा प्रसंग वी प्रसंग की है प्रसंग एक काव सत्रा साडी पंजाबी दी पाठ पुस्तक दा नाम है पंजाबी काव्य धारा भाग दूजा काव्य संग्रह विच दर्ज धनी राम यात्रिक दी रचना गरीब किसान विचों लईयां गईयां हन हुण इस विच कवि है जिहड़े मजदूर है किसान है इन्हां सत्रां विच कवि किसान द्वारा खेतां विच सियाल दी ककरी ठंड भाव जदों सियाल दे विच बहुत ज्यादा ठंड पैंदी है उस समय ਉਹ ਖੇਤਾਂ ਦੇ ਵਿੱਚ ਰਾਤ ਨੂੰ ਪਾਣੀ ਲਾਉਂਦਾ ਹੈ ਉਸ ਸਮੇਂ ਦੀ ਕੱਕਰੀ ਠੰਡ ਦੇ ਵਿੱਚ ਉਹ ਮਿਹਨਤ ਕਰਦਾ ਹੈ ਉਹਦਾ ਜ਼ਿਕਰ ਕੀਤਾ ਗਿਆ ਹੈ ਇਸ ਕਵਿਤਾ ਦੇ ਵਿੱਚ ਤਾਂ ਇਹਨਾਂ ਸਤਰਾਂ ਵਿੱਚ ਕਵੀ ਨੇ ਕਿਸਾਨ ਦੁਆਰਾ ਇਹਨਾਂ ਸਤਰਾਂ ਵਿੱਚ ਕਵੀ ਨੇ
कवि ने किसान द्वारा द्वारा सियाल दी सियाल दी ककरी ककरी ठंड जिहड़ा हुण किसान है जिहड़ा किसान है सियाल दी जिहड़ी ककरी ठंड है खेतां दे विच सियाल दी ककरी रात दे विच ठंड दे विच जिहड़ा खेतां विच काम करदा है जिहड़ी सारी रात ਉਹ ਆਪਣੀ ਸਿਆਲ ਦੇ ਵਿੱਚ ਸਿਆਲ ਦੀਆਂ ਰਾਤਾਂ ਪਾਣੀ ਵਿੱਚ ਹੀ ਖੇਤਾਂ ਵਿੱਚ ਹੀ ਕੰਮ ਕਰਦਾ ਲੰਘਾ ਦਿੰਦਾ ਹੈ ਤਾਂ ਕਿਸਾਨ ਕਿਸਾਨ ਦੁਆਰਾ ਸਿਆਲ ਦੀ ਜਿਹੜੀ ਕੱਕਰੀ ਰਾਤ ਵਿੱਚ ਕੱਕਰੀ ਰਾਤ ਅੰਦਰ ਰਾਤ ਅੰਦਰ ਕੱਕਰੀ ਰਾਤ ਅੰਦਰ ਕੰਮ ਕਰਦਾ ਹੈ ਲੋਕ ਘਰੇ ਬੁੱਕਲਾਂ ਮਾਰ ਕੇ ਰਜਾਈਆਂ ਦੀ ਬੈਠੇ ਹੁੰਦੇ ਹੈ ਪਰ ਜਿਹੜਾ ਕਿਸਾਨ ਹੈ ਉਹ ਆਪਣੀ ਫਸਲ ਨੂੰ ਪਾਲਣ ਵਾਸਤੇ ਰਾਤ ਨੂੰ ਪਾਣੀ ਲਾਉਂਦਾ ਹੈ ਰਾਤ ਨੂੰ ਫਸਲ ਦੀ ਜੇ ਰਾਖੀ ਕਰਦਾ ਹੈ ਪਾਣੀ ਫਸਲਾਂ ਨੂੰ ਪਾਣੀ ਲਾਉਣਾ ਠੰਡੇ ਪਾਣੀ ਦੇ ਵਿੱਚ ਖੜਦਾ ਹੈ ਤਾਂ ਰਾਤ ਨੂੰ ਕਵੀ ਕਹਿੰਦਾ ਹੈ ਕਿਸਾਨ ਦੁਆਰਾ ਸਿਆਲ ਦੀ ਕੱਕਰੀ ਰਾਤ ਅੰਦਰ ਜਿਹੜੀ ਖੇਤ ਵਿੱਚ ਕੰਮ ਕਰਦਾ ਹੈ ਜਾਂ ਖੇਤ ਵਿੱਚ ਕੰਮ ਕਰਦਾ ਹੈ ਪਾਣੀ ਲਾਉਂਦਾ ਜੋ ਵੀ ਕਰਦਾ ਹੈ ਰਾਤ ਅੰਦਰ ਕੰਮ ਕਰਦਾ ਹੈ ਜਾਂ ਆਪਾਂ ਕਹਿ ਸਕਦੇ ਰਾਤ ਅੰਦਰ ਕੀਤੀ ਜਾਂਦੀ ਮਿਹਨਤ ਬਾਰੇ ਦੱਸਦਾ ਹੈ ਕਿ ਕਿਵੇਂ ਇੱਕ ਕਿਸਾਨ ਹੈ ਉਹ ਰਾਤ ਨੂੰ ਵੀ ਨਹੀਂ ਟਿਕਦਾ ਰਾਤ ਨੂੰ ਵੀ ਖੇਤਾਂ ਵਿੱਚ ਕੰਮ ਕਰਦਾ ਹੈ ਭਾਵ ਜਦੋਂ ਹੁਣ ਜਿਸ ਕਿਸਾਨ ਦੀ ਪਾਣੀ ਲਾਉਣ ਦੀ ਵਾਰੀ ਰਾਤ ਦੀ ਹੈ ਚਾਹੇ ਗਰਮੀ ਹੈ ਚਾਹੇ ਸਰਦੀ ਹੈ ਚਾਹੇ ਜੇਠ ਹੈ ਚਾਹੇ ਹਾੜ ਹੈ ਚਾਹੇ ਸੌਣ ਹੈ ਉਹਨੂੰ ਉਸ ਸਮੇਂ ਖੇਤ ਜਾਣਾ ਪੈਂਦਾ ਹੈ ਉਹ ਕੋਈ ਵੀ ਸਮੇਂ ਦੀ ਪਰਵਾਹ ਨਹੀਂ ਕਰਦਾ ਬਿਨਾਂ ਸਮੇਂ ਦੀ ਪਰਵਾਹ ਕੀਤੇ ਉਹ ਖੇਤ ਦੇ ਆਪਣਾ ਕਿਸਾਨ ਆਪਣਾ ਫਰਜ਼ ਪੂਰਾ ਕਰਦਾ ਹੈ ਉਸਦੀ ਜ਼ਿਕਰ ਕੀਤਾ ਹੈ ਤੇ ਫਿਰ ਵੀ ਉਹਦੇ ਪੱਲੇ ਕੁਝ ਨਹੀਂ ਪੈਂਦਾ ਉਹਦੀਆਂ ਹਾਲਾਤਾਂ ਬਾਰੇ ਦੱਸਿਆ ਕਿ ਉਹਦੀ ਹਾਲਤ ਫਿਰ ਵੀ ਬਹੁਤ ਖਰਾਬ ਹੈ ਉਹਦੀ ਹਾਲਤ ਫਿਰ ਵੀ ਤਰਸਯੋਗ ਹੈ ਕਿਸਾਨ ਦੀ ਜਿਹੜੀ ਹਾਲਤ ਹੈ ਤਾਂ ਕਿਸਾਨ ਦੀ ਹਾਲਤ ਹੈ ਉਹ ਤਰਸਯੋਗ ਹੈ ਤਾਂ ਪਹਿਲਾਂ ਇਹ ਆਪਾਂ ਕੀਤਾ ਪ੍ਰਸੰਗ ਪ੍ਰਸੰਗ ਹਰ ਇੱਕ ਵਿਆਖਿਆ ਦਾ ਜ਼ਰੂਰੀ ਹੈ ਜਿਵੇਂ ਇਹਦੇ ਵਿੱਚ ਲਿਖਿਆ ਹੈ ਕਿ ਇਹ ਕਾਵਿ ਪੰਕਤੀਆਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਪੰਜਾਬੀ ਕਾਵਿ ਧਾਰਾ ਭਾਗ ਦੂਜਾ ਕਾਵਿ ਸੰਗ੍ਰਹਿ ਵਿੱਚ ਦਰਜ ਜਿਹੜੇ ਧਨੀ ਰਾਮ ਚਾਤਰੀਕ ਦੀ ਕਵਿਤਾ ਗਰੀਬ ਕਿਸਾਨ ਵਿੱਚੋਂ ਲਿਆ ਗਿਆ ਹੈ ਇਸ ਕਵਿਤਾ ਵਿੱਚ ਜਿਹੜਾ ਕਵੀ ਨੇ ਕਿਸਾਨ ਦੁਆਰਾ ਖੇਤਾਂ ਵਿੱਚ ਸਿਆਲ ਦੀ ਕੱਕਰੀ ਰਾਤ ਅੰਦਰ ਜਿਹੜੀ ਕੀਤੀ ਜਾਂਦੀ ਮਿਹਨਤ ਦਾ ਜ਼ਿਕਰ ਕੀਤਾ ਹੈ ਜਾਂ ਮਿਹਨਤ ਬਾਰੇ ਦੱਸਿਆ ਹੈ ਕਿ ਕਿਸ ਤਰ੍ਹਾਂ ਜਿਹੜਾ ਕਿਸਾਨ ਹੈ ਉਹ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ ਹੁਣ ਆਪਾਂ ਗੱਲ ਕਰਾਂਗੇ ਵਿਆਖਿਆ ਦੀ ਹੁਣ ਆਪਾਂ ਗੱਲ ਕਰਦੇ ਹਾਂ ਵਿਆਖਿਆ ਦੀ ਕੱਕਰੀ ਰਾਤ ਸਿਆਲ ਦੀ ਵਰਤੀ ਸੁਣ ਮਸਾਣ ਹੁਣ ਦੇਖੋ ਜਦੋਂ ਸਿਆਲ ਦੀਆਂ ਰਾਤਾਂ ਹੁੰਦੀਆਂ ਜਦੋਂ ਠੰਡ ਪੂਰੀ ਪੈਂਦੀ ਹੈ ਠੰਡ ਦਾ ਮੌਸਮ ਪੂਰਾ ਹੁੰਦਾ ਬਹੁਤ ਜ਼ਿਆਦਾ ਕੜਾਕੇ ਦੀ ਠੰਡ ਪੈਂਦੀ ਹੈ ਉਦੋਂ ਆਪਾਂ ਨੂੰ ਰਾਤ ਦੇ ਸਮੇਂ ਚਾਰ ਚੁਫੇਰੇ ਸੁੰਨ ਹੀ ਸੁੰਨ ਦਿਖਾਈ ਦਿੰਦੀ ਹੈ ਕਿਸੇ ਪਾਸੇ ਕੋਈ ਵੀ ਬੰਦਾ ਆਪਾਂ ਨੂੰ ਨਹੀਂ ਨਜ਼ਰ ਆਊਗਾ ਹਰ ਇੱਕ ਇਨਸਾਨ ਆਪਦੇ ਘਰ ਰਜਾਈ ਚ ਕੱਪੜੇ ਚ ਨਿੱਘ ਮਾਣਦਾ ਬੈਠਾ ਹੁੰਦਾ ਤਾਂ ਕਵੀ ਕਹਿੰਦਾ ਕਿ ਸਿਆਲ ਦੀਆਂ ਰਾਤਾਂ ਵਿੱਚ ਕੋਹਰਾ ਜੰਮਿਆ ਹੋਇਆ ਹੈ ਕੋਹਰਾ ਪਾ ਪਾਣੀ ਜੋ ਰਾਤ ਨੂੰ ਤਰੇਲ ਪੈਂਦੀ ਹੈ ਪਾਣੀ ਦੀਆਂ ਬਰਫ਼ ਦੀਆਂ ਜਿਹੜੀਆਂ ਬੂੰਦਾਂ ਹੈ ਉਹ ਜੰਮ ਜਾਂਦੀਆਂ ਪਾਣੀ ਬਰਫ਼ ਦਾ ਰੂਪ ਧਾਰਨ ਕਰਕੇ ਜੰਮਣ ਲੱਗ ਜਾਂਦਾ ਹੈ ਭਾਵ ਸਿਆਲ ਦੀਆਂ ਰਾਤਾਂ ਦੇ ਵਿੱਚ ਜਦੋਂ ਕੋਹਰਾ ਜੰਮਿਆ ਹੋਇਆ ਹੁੰਦਾ ਹੈ ਸਰਦੀ ਦੀਆਂ ਇੰਨੀ ਸਰਦੀ ਹੁੰਦੀ ਹੈ ਕਿ ਵਿਅਕਤੀ ਬਾਹਰ ਕੋਈ ਦਿਖਾਈ ਨਹੀਂ ਦਿੰਦਾ ਚਾਰ ਚੁਫੇਰੇ ਉਸ ਸਮੇਂ ਸੁੰਨ ਭਾਵ ਜਿਵੇਂ ਸ਼ਮਸ਼ਾਨ ਸੁੰਨ ਮਸਾਣ ਭਾਵ ਸ਼ਮਸ਼ਾਨ ਵਾਂਗੂ ਕੱਕਰੀ ਰਾਤ ਸਿਆਲ ਦੀ ਵਰਤੀ ਸੁੰਨ ਮਸਾਣ ਵੀ ਜਿਵੇਂ ਮਸਾਣਾ ਦੇ ਵਿੱਚ ਸੁੰਨ ਵਾਪਰੀ ਹੁੰਦੀ ਹੈ ਉੱਥੇ ਕੋਈ ਸ਼ੋਰ ਸ਼ਰਾਬਾ ਨਹੀਂ ਸਭ ਸ਼ਾਂਤ ਵਾਤਾਵਰਨ ਹੁੰਦਾ ਹੈ ਜਦੋਂ ਕੜਾਕੇ ਦੀ ਠੰਡ ਪੈਂਦੀ ਹੈ ਬਹੁਤ ਜ਼ਿਆਦਾ ਠੰਡ ਪੈਂਦੀ ਹੈ ਭਾਵ ਕੋਹਰਾ ਪੈਂਦਾ ਹੈ ਉਦੋਂ ਆਪਾਂ ਨੂੰ ਉਸ
सर्दी दे विच कोई भी व्यक्ति थोनू बाहर नहीं मिलेगा घूमदा फिरदा, ते चार सफेरे चारे पासे आपानू सुनसान भाव चुप चुप जी दिसूगी, जिवें मसाणा दे विच मसाण भूमि दे विच वर्गी चार सफेरे चुप छाई हुई दिसदी है। चार सफेरे जिहड़ी चुप है ਉਹ ਦਿਸਦੀ ਹੈ। ਖਲਕਤ ਸੁੱਤੀ ਅੰਦਰੀ ਨਿੱਘ ਬਕਣਾ ਤਾਣ। ਹੁਣ ਜਿੰਨੇ ਵੀ ਲੋਕ ਹਨ, ਸਭ ਦੁਨੀਆ ਸਭ ਲੋਕ ਆਪਣੇ ਘਰਾਂ ਦੇ ਵਿੱਚ ਠੰਡ ਤੋਂ ਬਚਣ ਮਾਰੀ ਆਪਣੇ ਘਰਾਂ ਦੇ ਵਿੱਚ ਜਿਹੜੇ ਰਜਾਈਆਂ ਦੀ ਗਰਮ ਕੱਪੜਿਆਂ ਦੀ ਬੁੱਕਲ ਮਾਰ ਕੇ ਭਾਵ ਬੁੱਕਲ ਨਿੱਘ ਬੁੱਕਲ ਮਾਰ ਕੇ ਉਹਨਾਂ ਦੀ ਨਿੱਘ ਮਾਣ ਰਹੀਆਂ ਹਨ। ਸਾਰੇ ਲੋਕ ਰਜਾਈਆਂ ਦੀਆਂ ਨਿੱਘਾਂ ਬੁੱਕਲਾਂ ਮਾਰ ਕੇ ਤਾਣ ਕੇ ਅੰਦਰ ਸੁੱਤੇ ਪਏ ਹਨ। ਤਾਂ ਹਰ ਸਾਰਾ ਖਲਕਤ ਭਾਵ ਦੁਨੀਆ ਜਾਂ ਲੋਕ ਕਹਿ ਲਓ, ਸਭ ਲੋਕ ਜਿਹੜੇ ਇੰਨੀ ਠੰਡ ਪੈਂਦੀ ਕਿ ਆਪਦੇ ਨਿੱਘੇ ਲੀੜਿਆਂ ਦੇ ਅੰਦਰ ਸੁੱਤੇ ਪਏ ਹੈ। ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ। ਜਿਵੇਂ ਜਿਵੇਂ ਰਾਤ ਢਲਦੀ ਜਾਂਦੀ ਹੈ, ਜਿਵੇਂ ਜਿਵੇਂ ਰਾਤ ਅਗਲੇ ਜਿਹੜਾ ਸਮਾਂ ਰਾਤ ਬੀਤਦੀ ਜਾਂਦੀ ਹੈ, ਉਸੇ ਤਰ੍ਹਾਂ ਹੀ ਜਿਹੜੀ ਠੰਡ ਹੈ ਉਹ ਵੱਧਦੀ ਜਾਂਦੀ ਹੈ। ਰਾਤ ਦਾ ਜਿਹੜਾ ਪਿਛਲਾ ਪੈਰ ਹੈ, ਪਿਛਲੇ ਪੈਰ ਜਿਹੜਾ ਰਾਤ ਦਾ ਪਿਛਲਾ ਪੈਰ ਹੈ, ਉਹ ਉਸ ਸਮੇਂ ਜਿਹੜੇ ਤਰੇਲ ਪੈਂਦੀ ਹੈ, ਉਹ ਤਰੇਲ ਦੇ ਵਿੱਚ ਜਿਹੜੇ ਪਾਣੀ ਦੀਆਂ ਬੂੰਦਾਂ ਹੈ ਉਹ ਜੰਮ ਕੇ ਮੋਤੀ ਵਰਗੀਆਂ ਹੋ ਜਾਂਦੀਆਂ ਹਨ। ਵੀ ਜਿਹੜੇ ਪਿਛਲੇ ਪੈਰ ਤਰੇਲ ਦੇ ਮੋਤੀ ਜੰਮਦੇ ਜਾਣ, ਵੀ ਠੰਡ ਇੰਨੀ ਹੈ ਕਿ ਜੋ ਪਾਣੀ ਦੀ ਤਰੇਲ ਡਿੱਗ ਰਹੀ ਹੈ ਉਹ ਜੰਮ ਕੇ ਬਰਫ਼ ਦਾ ਰੂਪ ਧਾਰ ਲਿਆ, ਉਹ ਮੋਤੀਆਂ ਵਰਗੀ ਹੋ ਗਈ। ਰਾਤ ਦੇ ਪਿਛਲੇ ਪੈਰ ਇੰਨੀ ਠੰਡ ਹੁੰਦੀ ਹੈ, ਪੈ ਰਹੀ ਹੈ ਕਿ ਤਰੇਲ ਮੋਤੀ ਦੀ ਤਰ੍ਹਾਂ ਮੋਤੀ ਦੇ ਬਰਫ਼ ਜਿਹੜੀ ਬਰਫ਼ ਦਾ ਠੰਡ ਦੇ ਕਾਰਨ ਜੰਮਦੇ ਜਾ ਰਹੇ ਹਨ, ਜੰਮ ਰਹੇ ਹਨ। ਫਿਰ ਹੈ ਬੁੱਕਲੋਂ ਮੂੰਹ ਜੇ ਕੱਢੀਏ ਪਾਲਾ ਪੈਂਦਾ ਖਾਣ। ਇੰਨੀ ਠੰਡ ਹੈ ਕਿ ਜੇ ਬੁੱਕਲ ਨੂੰ ਆਪਾਂ ਖੋਲ੍ਹ ਲਈਏ, ਭਾਵ ਜੇ ਆਪਣੇ ਉੱਪਰ ਗਰਮ ਕੱਪੜਾ ਲਿੱਤਾ ਹੈ ਤੇ ਜੇ ਉਹਦੇ ਵਿੱਚ ਆਪਾਂ ਮੂੰਹ ਕੱਢੀਏ ਤਾਂ ਆਪਾਂ ਨੂੰ ਪਾਲਾ ਹੈ ਉਹ ਖਾਣ ਨੂੰ ਪੈਂਦਾ ਹੈ, ਪਾਲਾ ਭੱਜ ਕੇ ਲੈਂਦਾ ਹੈ। ਤਾਂ ਉਹ ਇਹੋ ਜਿਹੇ ਸਮੇਂ ਦੇ ਵਿੱਚ ਲੋਕ ਬੁੱਕਲਾਂ ਚੋਂ ਆਪਣਾ ਮੂੰਹ ਤੱਕ ਨਹੀਂ ਕੱਢਦੇ, ਅੰਦਰ ਨਿੱਘੇ ਲੀੜਿਆਂ ਦੇ ਵਿੱਚ ਬੈਠੇ ਰਹਿੰਦੇ ਹਨ, ਨਿੱਘਾਂ ਮਾਣਦੇ ਹਨ। ਤਾਂ ਕਹਿੰਦੇ ਇਸ ਸਮੇਂ ਜੇਕਰ ਰਜਾਈ ਦੀ ਬੁੱਕਲ ਵਿੱਚੋਂ ਮੂੰਹ ਕੱਢੀਏ ਤਾਂ ਪਾਲਾ ਖਾਣ ਨੂੰ ਪੈਂਦਾ ਹੈ। ਇਸ ਵੇਲੇ ਜਾਗਦੇ ਤਾਰੇ ਵਿੱਚ ਅਸਮਾਨ ਜਾਂ ਕੋਈ ਭਗਤ ਜਨ ਖੂਹ ਤੇ ਇਸ਼ਨਾਨ ਕਰਦਾ, ਭਗਤ ਜਨ ਖੂਹ ਤੇ ਇਸ਼ਨਾਨ। ਇਸ ਵੇਲੇ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਤਾਂ ਇਸ ਸਮੇਂ ਆਪਾਂ ਨੂੰ ਅਸਮਾਨ ਦੇ ਵਿੱਚ ਤਾਰੇ ਮਿਲਣਗੇ, ਤਾਰੇ ਦਿਸਣਗੇ, ਜਾਂ ਫਿਰ ਕੋਈ ਭਗਤ ਹੈ ਜੋ ਪਰਮਾਤਮਾ ਦਾ ਭਗਤ ਹੈ, ਜਿਹਨੇ ਆਪਣੀ ਪਾਠ ਪੂਜਾ ਕਰਨੀ ਹੈ, ਉਹ ਸਦਿਆਂ ਉੱਠ ਕੇ ਇਸ਼ਨਾਨ ਕਰਦਾ ਹੈ, ਖੂਹ ਦੇ ਪਾਣੀ ਤੇ ਨਹਾਉਂਦਾ ਹੋਇਆ ਇਸ਼ਨਾਨ ਕਰਦਾ ਮਿਲ ਸਕਦਾ ਹੈ। ਤਾਂ ਕਵੀ ਕਹਿੰਦਾ ਹੈ ਕਿ ਇਸ ਸਮੇਂ ਆਪਾਂ ਨੂੰ ਕੋਈ ਬੰਦਾ ਜਾਗਦਾ ਨਹੀਂ ਦਿਖਾਈ ਦੇਊਗਾ, ਸਿਰਫ ਕੌਣ ਦਿਖਾਈ ਦੇਊਗਾ, ਜਾਂ ਤਾਂ ਅਸਮਾਨ ਦੇ ਵਿੱਚ ਤਾਰੇ, ਜਾਂ ਫਿਰ ਕਿ ਜਿਹੜੇ ਇਨਸਾਨ ਨੇ ਪਾਠ ਪੂਜਾ ਕਰਨੀ ਹੈ, ਪਰਮਾਤਮਾ ਦੀ ਭਗਤੀ ਕਰਨੀ ਹੈ, ਉਸ ਤਿਆਰੀ ਦੇ ਵਿੱਚ ਉਹ ਨਹਾਉਣ ਦੀ ਮਤਲਬ ਨਹਾ ਕੇ ਆਪਣੀ ਪਾਠ ਪੂਜਾ ਦੀ ਤਿਆਰੀ ਕਰਦਾ ਹੈ। ਇਸ ਤੋਂ ਬਿਨਾਂ ਜਾਂ ਇੱਕ ਕਿਸਮਤ ਦਾ ਬਲੀ ਜਾਗ ਰਿਹਾ ਕਿਰਸਾਨ, ਪਾਣੀ ਲਾਉਂਦਿਆਂ ਪੈਰ ਹੱਥ ਨੀਲੇ ਹੁੰਦੇ ਜਾਣ। ਤੀਜਾ ਕੌਣ ਆ ਜਾਂਦਾ ਹੈ? ਕਿਸਾਨ। ਜਾਂ ਤਾਂ ਤਾਰੇ, ਜਾਂ ਕੋਈ ਪਾਠ ਪੂਜਾ ਕਰਨ ਵਾਲਾ, ਜਾਂ ਫਿਰ ਜਿਹੜਾ ਭੈੜੀ ਕਿਸਮਤ ਵਾਲਾ ਦੱਸਿਆ ਗਿਆ ਹੈ ਕਿਸਾਨ ਨੂੰ, ਭੈੜੀ ਕਿਸਮਤ ਵਾਲਾ ਆਦਮੀ ਜਿਹੜਾ ਕਿਸਾਨ ਹੈ ਉਹ ਇਸ ਸਮੇਂ ਰਾਤ ਨੂੰ ਜਾਗ ਰਿਹਾ ਹੁੰਦਾ ਹੈ ਅਤੇ ਆਪਣੇ ਖੇਤਾਂ ਨੂੰ ਪਾਣੀ ਲਾ ਰਿਹਾ ਹੁੰਦਾ ਹੈ। ਉਸਦੇ ਠੰਡ ਨਾਲ ਜਿਹੜੇ ਉਸਦੇ ਹੱਥ ਪੈਰ ਹੈ ਉਹ ਨੀਲੇ ਹੁੰਦੇ ਜਾਂਦੇ ਹਨ। ਵੀ ਜਿਹਨਾਂ ਦੇ ਮਾਂ ਪਿਓ ਫਸਲ ਦਾ ਖੇਤੀਬਾੜੀ ਦਾ ਕੰਮ ਕਰਦੇ ਹੈ ਉਹ ਸਭ ਬੱਚੇ ਜਾਣਦੇ ਹੀ ਹੈ ਕਿ ਉਹਨਾਂ ਦੇ ਜਿਹੜੇ ਪਿਤਾ ਜੀ ਹੈ ਉਹ ਕਿੰਨੀ ਮਿਹਨਤ ਕਰਦੇ ਹੈ, ਕਿੰਨੀ ਠੰਡ ਦੇ ਵਿੱਚ ਉਹਨਾਂ ਨੂੰ ਜਿਹੜੀ ਖੇਤ ਦੇ ਵਿੱਚ ਜਾਣਾ ਪੈਂਦਾ ਹੈ, ਪਾਣੀ ਦੀ ਵਾਰੀ ਲਾਉਣੀ, ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਦਿਨੇ ਵੀ ਪਾਣੀ ਦੀ ਵਾਰੀ ਲਾਉਣੀ, ਜਾਂ ਹੋਰ ਬਹੁਤ ਇਹੋ ਜਿਹੇ ਕੰਮ ਹੈ ਜੋ ਬਹੁਤ ਜ਼ਿਆਦਾ ਮਿਹਨਤ ਦੇ ਕੰਮ ਹੈ। ਤਾਂ ਕਵੀ ਕਹਿੰਦਾ ਹੈ ਕਿ ਜਾਂ ਤਾਂ ਇੱਕ ਕਿਸਮਤ ਦਾ ਬਲੀ, ਵੀ ਹੁਣ ਜਿਹੜਾ ਕਿਸਾਨ ਨੂੰ ਕਿਹਾ ਹੈ ਭੈੜੀ ਕਿਸਮਤ ਵਾਲਾ, ਕਿਉਂਕਿ ਉਹਦੇ ਕਿਸਮਤ ਦੇ ਵਿੱਚ ਸੁੱਖ ਨਹੀਂ ਗਾ, ਉਹ ਦਿਨ ਰਾਤ ਭੱਜਦਾ ਰਹਿੰਦਾ ਹੈ, ਮਿਹਨਤ ਕਰਦਾ ਹੈ, ਪਰ ਉਹਦੇ ਪੱਲੇ ਕੱਖ ਨਹੀਂ ਪੈਂਦਾ।
जहां तक कहता भी या किस्मत दा बली जाग रहा किसान, या तो उस समय कौन जागदा मिल सकता है, किसान जागदा मिल सकता है। ऐसी अपनी पहली व्याख्या, पहली व्याख्या एक बार फिर रिवाइज कर देना हा। ककरी रात सियाल दी वर्ती सुन मसां, हुण जिहड़ी सियाल ठंड इन्नी है, चार सवेरे कोहरा जम्मिया होया, बहुत ठंड है, किसे पासे भी कोई भी व्यक्ति नजर नहीं आ रहा, कोई भी मनुख है वो नजर नहीं आ रहा, चारे पासे मसाणा वांगू सुन ही सुन पई है, शमशान भूमि वांगू सुन नजर आ रही है। खलकत सुती अंदरी निगी बुकल तान, दुनिया या लोग अपने घर के अंदर निगे कपड़ा दिया निगे कपड़े लैके अपने निग मान रही हैं, अपने घरे सो रही है, दुनिया अपने घर निगे लीड़िया च वड़ के सुती पई है। पिछले पैर तरेल दे मोती जम दे जान, जदों रात का पिछला पैर आ जाता कि ठंड इन्नी ज्यादा है कि जेडे तरेल दे पानी दे मोती बनते जा रहे है। बुक्कल जे मूह चो कढ़ीए पाला पैंदा खान, जेकर आपां कपड़े नूं उस गर्म कपड़े चो मूह कढ़न की कोशिश करते हाँ तो जिहड़ा पाला है वह खाण नूं पैंदा है, मूह बाहर कढ़न नहीं दिंदा। इस वेले जाग दे तारे विच असमान जा कोई करदा भगत जन खूह ते इशनान, या तो आपां नूं इस वेले जिहड़े तारे मिलणगे पिछले पैर दे विच जागदे होए, जां फिर कोई भगत है जिन्हें पाठ पूजा करनी है वह आपां नूं मिल सकता है खूह ते इशनान, जां फिर किस्मत दा बली जाग रहा किसान पानी लौंदियां हथ पैर नीले हुंदे जान, या फिर भैड़ी किस्मत वाला जिहड़ा किसान है वह उसनूं मिल सकता है उस वेले जागदा होया। तो यह सी अपनी पहली जिहड़ी अपनी व्याख्या। हुण गल करदे हां आपां दूजी, इस दे विच आपां नूं दस्सिया कि किसान है वह किस तरह हट तोड़ मेहनत करता है, वह धुप नहीं देंदा, छां नहीं देंदा, ठंड नहीं देंदा, गर्मी नहीं देंदा, वह फसल की रक्षा लई फसल नूं बचाउण लई दिन रात मेहनत करता है, मशक्कत करता है, वह सियाल की ककरी रात नूं भी जिहड़ा पानी अपने खेतां नूं लाउंदा है जिस समय कोई बाहर निकलना नहीं चाहुंदा। दूजी है अपनी शिखर दोपहर जेठ दी, शिखर दोपहर जेठ दी, शिखर दोपहर जेठ दी वरन पए अंग्यार, वरन पए अंग्यार, वरन पे अंग्यार, लोवां वाओ वरोलियां, लोवां वाओ वरोलियां, रोवां वाओ वरोलियां, राही ले खला, राही ले खला, राही रहे खला, भाव रोक ले, लो तपे ज्यों पृथ्वी, लो तपे ज्यों पृथ्वी, ज्यों पृथ्वी, लो तपे ज्यों पृथ्वी, भुख लवण असमान, भुख लवण असमान, पशु जीबां सुटियां, पशुआं जीबां सुटियां,
ਪਸ਼ੂ ਜੀਵਾਂ ਸੁੱਟੀਆਂ ਪੰਛੀ ਪੁੱਜਦੇ ਜਾਣ ਪੰਛੀ ਪੁੱਜਦੇ ਜਾਣ ਪੰਛੀ ਪੁੱਜਦੇ ਜਾਣ ਪਸ਼ੂ ਜੀਵਾਂ ਸੁੱਟੀਆਂ ਪੰਛੀ ਪੁੱਜਦੇ ਜਾਣ ਲੁਕੀ ਲੁਕਾਈ ਅੰਦਰੇ ਲੁਕੀ ਲੁਕਾਈ ਅੰਦਰੇ ਲੁਕੀ ਲੁਕਾਈ ਅੰਦਰੇ ਨਿਕਲੇ ਬਾਹਰ ਨਹਿਮਾ ਨਿਕਲੇ ਬਾਹਰ ਨੇ ਮਾਂ ਪਰ ਪਿੜ ਵਿੱਚ ਕਿਰਸਾਨ ਇੱਕ ਪਰ ਪਿੜ ਵਿੱਚ ਕਿਰਸਾਨ ਇੱਕ ਪਰ ਪਿੜ ਵਿੱਚ ਕਿਸਾਨ ਇੱਕ ਫਲਾ ਰਿਹਾ ਹੈ ਵਾ ਫਲਾ ਰਿਹਾ ਹੈ ਵਾ ਫਲਾ ਰਿਹਾ ਹੈ ਵਾ ਸਿਰ ਪੈਰ ਤੱਕ ਨਿਚੜਦੇ ਸਿਰ ਪੈਰ ਤੱਕ ਨਿਚੜੇ ਹੁੜਕਾ ਵਾਹੋ ਦਾ ਮੁੜਕਾ ਵਾਹੋ ਦਾ ਪਰ ਸ਼ਾਬਸ਼ੇ ਦੁੱਲਿਆ ਪਰ ਸ਼ਾਬਸ਼ੇ ਦੁੱਲਿਆ ਰਤਾ ਨਹੀਂ ਪਰਵਾਹ ਰਤਾ ਨਹੀਂ ਪਰਵਾਹ ਇਹ ਹੈ ਆਪਣੀ ਜਿਹੜੀ ਦੂਜੀਆਂ ਕਾਵ ਸਤਰਾਂ ਪ੍ਰਸੰਗ ਆਪਣਾ ਉਹੀ ਰਹੂਗਾ ਇਹਨਾਂ ਕਾਵ ਸਤਰਾਂ ਵਿੱਚ ਕਵੀ ਕੀ ਕਹਿੰਦਾ ਹੈ ਸਿਖਰ ਦੁਪਹਿਰ ਜੇਠ ਦੀ ਹੁਣ ਜੇਠ ਦੇ ਮਹੀਨੇ ਦੀ ਪਹਿਲਾਂ ਆਪਾਂ ਵਿਆਖਿਆ ਦੇ ਵਿੱਚ ਗੱਲ ਕੀਤੀ ਸੀ ਜਿਹੜੀ ਕੱਕਰੀ ਸਿਆਲ ਦੀ ਰਾਤ ਦੀ ਗੱਲ ਕੀਤੀ ਸੀ ਜਦੋਂ ਕੋਰਾ ਪੈਂਦਾ ਹੈ ਜਦੋਂ ਕੋਰਾ ਜੰਮਦਾ ਹੈ ਤਾਂ ਉਸ ਸਮੇਂ ਦੀ ਗੱਲ ਕੀਤੀ ਸੀ ਹੁਣ ਆਪਾਂ ਗੱਲ ਕਰਦੇ ਹਾਂ ਜਦੋਂ ਜੇਠ ਦੇ ਮਹੀਨੇ ਦੀ ਸਿਖਰ ਦੁਪਹਿਰ ਦੀ ਜਦੋਂ ਅੱਗ ਵਾਂਗੂ ਧੁੱਪ ਵਰਦੀ ਹੈ ਕਵੀ ਕਹਿੰਦਾ ਹੈ ਕਿ ਗਰਮੀ ਦੀ ਰੁੱਤ ਦੀ ਸਿਖਰ ਦੁਪਹਿਰ ਹੈ ਗਰਮੀ ਦੀ ਰੁੱਤ ਦੀ ਸਿਖਰ ਦੁਪਹਿਰ ਹੈ ਅਸਮਾਨ ਵਿੱਚੋਂ ਅੱਗ ਵਰ ਰਹੀ ਹੈ ਜੇਠ ਦੇ ਮਹੀਨੇ ਜਿਹੜੇ ਸੂਰਜ ਦੀਆਂ ਕਿਰਨਾਂ ਕਿਵੇਂ ਲੱਗਦੀਆਂ ਜਿਵੇਂ ਅਸਮਾਨ ਦੇ ਵਿੱਚੋਂ ਅੱਗ ਵਰ ਰਹੀ ਹੋਵੇ ਅਰਥਾਤ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਹੱਦ ਤੋਂ ਵੱਧ ਗਰਮੀ ਪੈ ਰਹੀ ਹੈ ਜਿਹਨੂੰ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਇਸ ਸਮੇਂ ਚੱਲ ਰਹੀ ਜਿਹੜੀ ਲੋਹ ਹੈ ਜਾਂ ਵਾਵ ਰੋਲਾ ਨੇ ਰਾਹੀਆਂ ਨੂੰ ਵੀ ਰੋਕ ਦਿੱਤਾ ਸਿਖਰ ਦੁਪਹਿਰ ਜੇਠ ਦੇ ਵਰਨ ਪਏ ਅੰਗਿਆਰ ਅੰਗਿਆਰ ਦਾ ਭਾਵ ਹੈ ਅੱਗ ਵਾਂਗ ਜਿਹੜੀ ਸਿਖਰ ਭਾਵ ਜਦੋਂ ਦੁਪਹਿਰ ਦੇ ਜਦੋਂ ਆਪਣਾ ਸੁਰ ਜਿਹੜਾ ਸੂਰਜ ਸਿਰ ਤੇ ਹੁੰਦਾ ਸਿਖਰ ਤੇ ਹੁੰਦਾ ਦੁਪਹਿਰ ਦੇ ਸਮੇਂ ਜਦੋਂ ਇਸ ਤਰ੍ਹਾਂ ਲੱਗਦਾ ਹੈ ਉਸ ਸਮੇਂ ਕਿ ਜਿਹੜਾ ਅਸਮਾਨ ਤੋਂ ਅੰਗਿਆਰ ਵਰ ਰਹੇ ਹੈ ਭਾਵ ਅੱਗ ਵਰੀ ਜਾ ਰਹੀ ਹੈ ਵਾਓ ਵਰੋਲਾ ਰਾਹੀ ਲਏ ਖਲਾ ਹੁਣ ਇੰਨੀ ਜਿਹੜੀ ਲੋਹ ਹੈ ਅੱਗ ਦੀ ਮਤਲਬ ਉਹ ਹਵਾ ਇੰਨੀ ਗਰਮ ਹੈ ਇੰਨੀ ਲੋਹ ਚੱਲ ਰਹੀ ਹੈ ਇੰਨੀ ਗਰਮੀ ਹੈ ਕਿ ਰਾਹੀ ਜਿਹੜੇ ਤੁਰੇ ਜਾ ਰਹੇ ਸਨ ਉਸ ਗਰਮੀ ਦੇ ਕਾਰਨ ਉਹ ਵੀ ਰੁਕ ਗਏ
ਉਹਨਾਂ ਨੂੰ ਵੀ ਰੋਕ ਦਿੱਤਾ ਉਸ ਗਰਮੀ ਨੇ। ਉਸ ਗਰਮੀ ਦੇ ਕਾਰਨ ਉਹ ਸਾਰੇ ਰੁਕ ਗਏ ਜਿਹੜੇ ਰਾਹ ਦੇ ਰਾਹੀ ਸਨ। ਫਿਰ ਇਸ ਸਮੇਂ ਚੱਲ ਰਹੇ ਰਾਹੀਆਂ ਨੂੰ ਵੀ ਰੋਕ ਦਿੱਤਾ ਵਾਹ ਵਰੋਲੇ ਨੇ ਤੇ ਉਹ ਛਾਵੇਂ ਆਰਾਮ ਕਰਨ ਲਈ ਬੈਠ ਗਏ ਤੇ ਉਹ ਛਾਵੇਂ ਆਰਾਮ ਕਰਨ ਲਈ ਕਿੱਥੇ ਬੈਠ ਗਏ? ਗਰਮੀ ਕਾਰਨ ਲੋ ਤਪੇ ਜਿਉਂ ਪ੍ਰਿਥਵੀ, ਭੁੱਖ ਲਵਣ ਅਸਮਾਨ, ਪਸ਼ੂ ਜੀਭਾਂ ਸੁੱਟੀਆਂ, ਪੰਛੀ ਭੁੱਜਦੇ ਜਾਣ। ਹੁਣ ਗਰਮੀ ਇੰਨੀ ਹੈ ਕਿ ਪਸ਼ੂ ਪੰਛੀਆਂ ਦੀਆਂ ਜੀਭਾਂ ਬਾਹਰ ਆਈਆਂ ਪਈਆਂ। ਪਸ਼ੂ ਪੰਛੀ ਪਿਆਸ ਨਾਲ ਤੜਫ ਰਹੀ ਹੈ। ਪਸ਼ੂ ਪੰਛੀਆਂ ਦੀ ਪਿਆਸ ਨਾਲ ਤੜਫ ਇੰਨੀ ਹੈ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਤੜਫ ਲੱਗੀ ਹੋਈ ਹੈ, ਪਿਆਸ ਬਹੁਤ ਲੱਗੀ ਹੋਈ ਹੈ, ਉਹਨਾਂ ਦੀਆਂ ਜੀਭਾਂ ਬਾਹਰ ਕੱਢੀਆਂ ਹੋਈਆਂ ਹੈ। ਪੰਛੀ ਗਰਮੀ ਵਿੱਚ ਭੁੱਜਦੇ ਜਾਂਦੇ ਹੈ। ਜਦੋਂ ਪੰਛੀ ਅਸਮਾਨ ਚ ਉੱਡਣਾ, ਪੰਛੀ ਅਸਮਾਨ ਦੇ ਵਿੱਚ ਉੱਡਦਾ ਹੈ, ਆਸਮਾਨ ਤੇ, ਉੱਥੇ ਅਸਮਾਨ ਚੋਂ ਅੱਗ ਵਰ ਰਹੀ ਹੈ ਤੋ ਭੁੱਜ ਰਹੇ ਹੈ ਜਿਹੜੇ ਪੰਛੀ ਹੈ। ਇਸ ਸਮੇਂ ਸਾਰੇ ਜਿਹੜੇ ਲੋਕ ਹੈ ਆਪਣੇ ਅੰਦਰ ਆਪਣੇ ਘਰਾਂ ਦੇ ਵਿੱਚ ਲੁਕੇ ਹੋਏ ਬੈਠੇ ਹੈ ਗਰਮੀ ਤੋਂ ਬਚਣ ਦੇ ਖਾਤਰ। ਜਿੰਨੇ ਵੀ ਲੋਕ ਹੈ ਕੋਈ ਬਾਹਰ ਨਹੀਂ ਨਿਕਲ ਰਿਹਾ, ਸਭ ਅੰਦਰ ਲੁਕੇ ਹੋਏ ਹੈ। ਇਸ ਸਮੇਂ ਬਾਹਰ ਕੋਈ ਸਾਹ ਵੀ ਨਹੀਂ ਲੈ ਸਕਦਾ, ਇੰਨੀ ਮਤਲਬ ਗਰਮੀ ਹੈ, ਕੋਈ ਨਿਕਲ ਵੀ ਨਹੀਂ ਰਿਹਾ। ਪਰੰਤੂ ਇਸ ਸਮੇਂ ਆਪਾਂ ਨੂੰ ਜੋ ਮਿਲੂਗਾ ਸਿਰਫ ਇੱਕ ਕਿਸਾਨ ਮਿਲੂਗਾ, ਜੋ ਬਾਹਰ ਆਪਣੇ ਖੇਤ ਵਿੱਚ ਕੰਮ ਕਰ ਰਿਹਾ ਹੋਊਗਾ, ਸਿਰਫ ਇੱਕ ਕਿਸਾਨ ਜੋ ਕਿ ਨਾ ਧੁੱਪ ਦੇਖੇ ਨਾ ਛਾਂ ਦੇਖੇ, ਜੋ ਆਪਣੀ ਫਸਲ ਤੇ ਆਪਣੇ ਖੇਤ ਵਿੱਚ ਕੰਮ ਕਰ ਰਿਹਾ ਹੋਊਗਾ, ਉਹਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜਾ ਮੁੜਕਾ ਹੈ, ਜਿਹੜਾ ਪਸੀਨਾ ਹੈ, ਉਹ ਨੁੱਚੜ ਰਿਹਾ ਹੋਊਗਾ, ਉਹ ਪਸੀਨੇ ਨਾਲ ਮੁੜਕੇ ਨਾਲ ਉਹ ਭਰਿਆ ਪਿਆ ਹੋਊਗਾ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਉਹ ਕੰਮ ਕਰਨੋਂ ਨਹੀਂ ਹਟਦਾ ਜਿਹੜਾ ਕਿਸਾਨ ਹੈ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਉਹ ਕੰਮ ਕਰਦਾ ਹੈ, ਤਾਂ ਇਸ ਲਈ ਉਹਨੂੰ ਬਹਾਦਰ, ਉਹਨੂੰ ਸ਼ਾਬਾਸ਼ੀ ਦਿੰਦੇ ਹੈ ਵੀ ਵਾਹ ਤੇਰੀ ਸ਼ਾਬਾਸ਼ੀ, ਤੂੰ ਇਸ ਮੌਸਮ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਜਿਹਦੇ ਵਿੱਚ ਲੋਕ ਬਾਹਰ ਨਹੀਂ ਨਿਕਲਣਾ ਚਾਹੁੰਦੇ, ਤੂੰ ਇੰਨੀ ਗਰਮੀ ਦੇ ਵਿੱਚ ਬਿਨਾਂ ਪਰਵਾਹ ਕੀਤੇ ਆਪਣਾ ਕਰਮ ਆਪਣੇ ਕਾਰ ਦੇ ਵਿੱਚ ਤੂੰ ਲੱਗਿਆ ਹੋਇਆ ਹੈ, ਤੂੰ ਜੁਟਿਆ ਹੋਇਆ ਹੈ। ਇਹ ਸੀ ਆਪਣੀ ਦੂਜੀ ਵਿਆਖਿਆ, ਜਿਸ ਦੇ ਵਿੱਚ ਆਪਾਂ ਨੂੰ ਕਵੀ ਕੀ ਦੱਸਦਾ ਕਿ ਜੇਠ ਦੇ ਮਹੀਨੇ ਦੇ ਵਿੱਚ ਜਿਹੜੀ ਗਰਮੀ ਪੈਂਦੀ ਹੈ, ਜਿਹੜੀ ਧੁੱਪ ਪੈਂਦੀ ਹੈ, ਜਿਹੜਾ ਉਹ ਮੌਸਮ ਹੈ ਜਦੋਂ ਉਸ ਸਮੇਂ ਅੱਗ ਵਰਦੀ ਹੈ, ਕਿਸ ਸਮੇਂ? ਜੇਠ ਦੇ ਮਹੀਨੇ ਵਿੱਚ ਅੱਗ ਵਰਦੀ, ਇਹੋ ਜਿਹਾ ਮੌਸਮ ਹੁੰਦਾ ਹੈ। ਉਸ ਸਮੇਂ ਜਿਹੜੇ ਰਾਹ ਜਾਂਦੇ, ਜਿਹੜੇ ਰਾਹਗੀਰੀ ਹੁੰਦੇ ਆ, ਉਹ ਵੀ ਇਸ ਗਰਮੀ ਤੋਂ ਬਚਣ ਲਈ ਰੁਕਦੇ ਹੈ, ਸਾਹ ਲੈਂਦੇ ਹੈ। ਫਿਰ ਉਸ ਤੋਂ ਬਾਅਦ ਜਿਹੜੇ ਪਸ਼ੂ ਪੰਛੀ ਹੈ ਉਹਨਾਂ ਦੀਆਂ ਜੀਭਾਂ ਵੀ ਬਾਹਰ ਨਿਕਲੀਆਂ ਪਈਆਂ ਹੈ। ਪੰਛੀ ਪੁੱਜਦੇ ਹੋਏ ਅਸਮਾਨ ਚੋਂ ਡਿੱਗਦੇ ਹੈ, ਇੰਨੀ ਜ਼ਿਆਦਾ ਗਰਮੀ ਹੈ। ਲੋ ਜਿਹੜੀ ਤਪਦੀ ਹੈ, ਜਿਹੜੀ ਇੰਨੀ ਜ਼ਿਆਦਾ ਤਪਦੀ ਹੈ ਕਿ ਜਿਹੜਾ ਮੌਸਮ ਹੈ, ਜਿਹੜਾ ਵਾਤਾਵਰਨ ਹੈ, ਜਿਹੜਾ ਆਪਣਾ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਹੈ। ਗਰਮੀ 'ਚ ਪੁੱਜਦੇ ਹੋਏ ਜਿਹੜੇ ਜਿੰਨੇ ਜੀਵ ਜੰਤ ਹੈ ਉਹ ਸਭ ਰੁਕ ਜਾਂਦੇ ਹਨ। ਇਸ ਸਮੇਂ ਸਾਰੇ ਲੋਕ ਜ਼ਿੰਦਗੀ ਆਪਣੇ ਘਰਾਂ ਦੇ ਵਿੱਚੋਂ ਲੁਕੇ ਬੈਠੇ ਹੋਏ ਹਨ, ਤਾਂ ਕੋਈ ਵੀ ਬਾਹਰ ਸਾਹ ਨਹੀਂ ਕੱਢਦਾ, ਸਭ ਆਪਣੇ ਘਰਾਂ ਦੇ ਵਿੱਚ ਲੁਕ ਕੇ ਬੈਠੇ ਹਨ। ਸਿਰਫ ਇੱਕ ਕਿਸਾਨ ਹੈ ਕਿ ਜਿਹੜਾ ਆਪਾਂ ਨੂੰ ਬਾਹਰ ਕੰਮ ਕਰਦਾ ਮਿਲ ਸਕਦਾ ਹੈ, ਹੋਰ ਆਪਾਂ ਨੂੰ ਕੋਈ ਕੰਮ ਕਰਦਾ ਨਹੀਂ ਮਿਲ ਸਕਦਾ। ਇਸ ਲਈ ਉਸਨੂੰ ਸ਼ਾਬਾਸ਼ੀ ਦਿੱਤੀ ਜਾਂਦੀ ਹੈ, ਬਹਾਦਰ ਦੱਸਿਆ ਜਾਂਦਾ ਵੀ ਸ਼ਾਬਾਸ਼ ਤੇਰੇ, ਵੀ ਜਿਹੜਾ ਤੂੰ ਇੰਨੀ ਗਰਮੀ ਦੇ ਵਿੱਚ, ਇੰਨੀ ਅੱਗ ਵਰਦੀ ਲੋਹ ਦੇ ਵਿੱਚ ਤੂੰ ਜਿਹੜਾ ਕੰਮ ਕਰ ਰਿਹਾ ਹੈ, ਆਪਣੇ ਕਾਰਾਂ ਦੇ ਵਿੱਚ ਤੂੰ ਜੁਟਿਆ ਹੋਇਆ ਹੈ। ਤਾਂ ਇਹ ਸੀ ਆਪਣੀ ਜਿਹੜਾ ਧਨੀ ਰਾਮ ਚਾਤਰਿਕ ਦੀ ਪਹਿਲੀ ਕਵਿਤਾ ਗਰੀਬ ਕਿਸਾਨ ਦੇ, ਆਪਾਂ ਸਿਰਫ ਇੱਕ ਵਾਰ ਦੋ ਵਿਆਖਿਆ ਕੀਤੀਆਂ। ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦੀਆਂ ਜਿਹੜੀਆਂ ਵਿਆਖਿਆਵਾਂ ਰਹਿ ਗਈਆਂ ਹਨ ਉਹਨਾਂ ਨੂੰ ਪੂਰਾ ਕਰਾਂਗੇ। ਉਨੇ ਚਿਰ ਵਿੱਚ ਤੁਸੀਂ ਇਹਨੂੰ ਧਿਆਨ ਨਾਲ ਸੁਣਨਾ, ਸਮਝਣਾ ਤੇ ਨੋਟ ਕਰਨਾ। ਧੰਨਵਾਦ।